ठीक है फड़ ਆ ਫੜ ਚਾਦਰ चादर के फड़े ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਸਾਡੇ ਨਾਲ ਆਨਲਾਈਨ ਦੇ ਗੁਰੂ ਬਾਬਾ गुरुओं का गुरु ਗੁਰਦਾਸ बाबा ਸਿੰਘ हिंद ਗੁਰਦਾਸ ਸਿੰਘ ਸਾਡੇ ਨਾਲ ਨੇ। ਅੱਜ ਆਪਾਂ ਇਹਨਾਂ ਤੋਂ ਚੱਲਦੇ ਫਿਰਦੇ ਬ੍ਰੋਡਕਾਸਟ ਵਾਲਾ ਮਜ਼ਾ ਲਾਂਗੇ। ਇਹਨਾਂ ਕੋ ਪੁੱਛ ਰਹੇ ਇੰਨੀ ਠੰਡ 'ਚ ਲੈਣ ਕੀ ਨਿਕਲੇ ਨੇ ਪਹਿਲੇ ਗੱਲ ਤਾਂ। ਹਾਂਜੀ ਭਾਈ ਕੀ ਕਰਨ ਨਿਕਲੇ ਜੀ? ਅਸੀਂ ਭਾਈਜਾਨ ਉੱਥੇ ਚੱਲੇ ਆ ਕਿੱਥੇ? ਜਿੱਥੇ ਬੰਦਾ ਬੰਦੇ ਦੀ ਜ਼ਾਤ ਇਸ ਅੱਛਾ। ਧੁੰਦ ਦੇ ਵਿੱਚ ਸਾਹਮਣੇ ਪਾਸੇ ਹੋ ਹਾਂ। ਸਾਹਮਣੇ ਪਾਸੇ ਹੋ ਮੇਰੀ ਵੀਡੀਓ ਬਣਾ ਜਿੱਥੇ ਬੰਦਾ ਨਾ ਬੰਦੇ ਦੀ ਜ਼ਾਤ ਹਾਂ। ਹੋਵੇ ਅਸੀਂ ਉੱਥੇ ਵੀਡੀਓ ਬਣਾਈਏ। ਅੱਛਾ, ਇੱਕ ਅੱਛਾ। ਚੰਗੀ ਜੀ ਟੋਰੀ ਜੀ ਵੀਡੀਓ ਬਣਾਈਏ ਹਾਂ। ਜਿਹੜੀ ਅਸੀਂ ਆਪਦੀ ਆਡੀਅנס ਨਾਲ ਸ਼ੇਅਰ ਕਰ ਸਕੀਏ ਕਿਉਂਕਿ ਅਸੀਂ ਜਨਾਬੇ ਵਾਲੀ ਅੱਜ ਤੁਹਾਨੂੰ ਦੱਸਣਾ ਹੈ ਕਿ ਆਨਲਾਈਨ ਬਿਜ਼ਨਸ 'ਚ ਪੈਸੇ ਕਿਵੇਂ ਕਮਾਈਦੇ ਆ। ਹਾਂ ਕਿਸ ਤਰ੍ਹਾਂ ਕਮਾਈਦੇ ਨੇ? ਪਲੇਟਫਾਰਮ ਕਿਹੜੇ ਕਿਹੜੇ ਹੈਗੇ ਨੇ? ਬੜੇ ਬੜੇ ਪਲੇਟਫਾਰਮ ਜੇ ਇੱਕ ਅੱਛਾ। ਤਾਂ ਸਟੇਸ਼ਨ ਨੰਬਰ ਕੋਟਰਾ ਦਾ ਕਿਸ਼ਨ ਵਾਲਾ ਸਟੇਸ਼ਨ ਨੰਬਰ 1। ਅੱਛਾ, ਅੱਛਾ, ਕਿਹੜਾ? ਪਲੇਟਫਾਰਮ ਮੋਰਨ ਟ੍ਰੇਨ ਵਾਲਾ। ਹਾਂ। ਤੀਜਾ ਪਲੇਟਫਾਰਮ ਨਹੀਂ ਸਟੇਸ਼ਨ ਦਾ ਪਲੇਟਫਾਰਮ ਨਹੀਂ ਪੁੱਛਣ ਦੇ ਸੀ, ਆਨਲਾਈਨ ਅਰਨਿੰਗ ਦਾ ਪਲੇਟਫਾਰਮ ਪੁੱਛਣ ਦੇ ਆ। ਮੈਂ ਉਹੀ ਦੱਸਦਾ ਪਿਆ, ਮੈਂ ਉੱਥੇ ਹੀ ਹਾਂ। ਪਹੁੰਚਦਾ ਪਿਆ। ਇੱਥੇ ਜਾ ਕੇ ਤੁਸੀਂ ਦਾਲ ਸੇਵੀਆਂ ਲਾ ਲਓ, ਥੋੜਾ ਅੱਛਾ। ਮਰੂੰਡਾ ਪਾਪੜ ਲਾ ਲਓ। ਨਹੀਂ ਭਾਈ ਨੇ ਸਾਨੂੰ ਜਨਾਬੇ ਉਹ- ਵਾਲੀ ਨਹੀਂ ਚਾਹ ਦਾ ਸਟਾਲ ਲਾ ਲਓ। ਅਸੀਂ ਤੁਹਾਨੂੰ- ਤੁਸੀਂ ਆਫਲਾਈਨ ਅਰਨਿੰਗ ਤੋਂ ਪੈਸੇ ਕਮਾ ਸਕਦੇ ਹੋ। ਅਸੀਂ ਹੁਣ ਮੈਂ ਦੱਸਣਾ ਆਨਲਾਈਨ ਅਸੀਂ ਇਹ ਆਪਣੀ ਆਡੀਅנס ਨਾਲ ਸ਼ੇਅਰ ਕਰਨਾ ਹੈ ਕਿ ਉਹਨਾਂ ਨੂੰ ਕੁਝ ਫਾਇਦਾ ਹੋਵੇ। ਕੋਈ ਚੱਜ ਦੀ ਗੱਲ ਦੱਸੋ ਸਾਨੂੰ, ਇਹ ਗੱਲ ਸਾਨੂੰ ਪਤਾ ਹੈ। ਅੱਲਾ ਤੇ ਬੰਦਿਓ ਇਹ ਜਿਹੀਆਂ ਚੱਜ ਦੀਆਂ ਗੱਲਾਂ ਮੈਂ ਦੱਸ ਦਿੱਤੀਆਂ ਨਾ, ਹਾਂ। ਕੋਈ ਵੀ ਨਹੀਂ ਦੱਸ ਸਕਦਾ। ਇਹ ਧੁੰਦ ਚੈੱਕ ਕਰੋ ਤਾਂ ਇੰਨੀ ਧੁੰਦ 'ਚ ਤੁਹਾਡੇ ਵਾਸਤੇ ਖੱਜਲ ਹੋਣ ਡਏ ਆ। ਇਹ ਵੀਡੀਓ ਬੜੀ ਵਾਇਰਲ ਹੋ ਸਕਦੀ ਹੈ ਕਿਉਂਕਿ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸ ਦੇਵਾਂਗੇ ਕਿ ਅਸੀਂ ਕਿਸ ਤਰੀਕਾ ਕਾਰ ਨਾਲ ਕਿਸ ਤਰੀਕਾ ਇਹ ਵਾਰਦਾਤ ਨਾਲ ਹਾਂ। ਆਨਲਾਈਨ ਅਰਨਿੰਗ ਨਾਲ ਪੈਸੇ ਖਿੱਚ ਕੇ ਲਿਆਉਣੇ ਨੇ, ਕਿਵੇਂ ਚੂਰਨ ਦੀ ਫੱਕੀ ਵੇਚਣੀ ਹਾਂ। ਸਕਨੇ ਹੀ ਸਾਰਿਆਂ ਤੋਂ ਪਹਿਲੇ ਤੁਸੀਂ ਆਪਣੇ ਵਿੱਚ ਕੌਨਫੀਡੈਂਸ ਪੈਦਾ ਕਰੋ ਜੇ ਤੁਸੀਂ ਆਫਲਾਈਨ ਅਰਨਿੰਗ ਕਰਨੀ ਹੈ। ਹਾਂ। ਜਾਂਦਿਆਂ ਹੀ ਤੁਸੀਂ ਇੱਕ ਗੱਡੀ ਚੜਨਾ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। तमाम मेरे दोस्तों बुजुर्गों अस्सलाम वालेकुम जी। मेरे पास लतीफ सुरमा ठंडा सुरमा लगने वाला जी। अखा च धुंद जाला खारिश लूहा लाली निगाह कमजोर इधर लंघ तू बह इधर पुत्र साइड ते बह। इधरों भाई आंदा ने दो फक्कियां दो, इनू अब चुरन दिओ, इनू लतीफ सुरमा दिओ।